Hello guys, welcome to Lockdown Tech Study YouTube channel. So today is the topic of block diagram of computer. अच्छा आप जानना है कि computer किस तरह काम करता है, उदी विच किड़े किड़े techniques आ जिन्हें use करके चली अपन output मिल दिया. So आप input ते output devices सारी आ पढ़ चुके हैं. Input devices के लिए हमने output devices के लिए हमने आया. आप ये सारा basically series विच देख चुके हैं. So आज आप जान दिया कि computer किस diagram दे base दे उते काम करता है. So आज आप इस बारे देख दिया. सो सब तो पहला देखो इस डायग्राम को अगर तुसी ध्यान ना देखोगे तो एदे विच एक इनपुट यूनिट लगा हुआ है, एक आउटपुट यूनिट आ, एक स्टोरेज यूनिट आ और एक सीपीयू सेंट्रल प्रोसेसिंग यूनिट आ. सो ए फोर जिहड़े यूनिट्स आ इन्हां तो ही जिहड़ा अपना कंप्यूटर वर्क करता है. कंप्यूटर इन्हां दे बेस दे उत्ते ही कंप्यूटर वर्क करता है. सो किस तरह करता है देखते हैं. सब तो पहला आप इनपुट यूनिट बारे में दस दें कि इनपुट यूनिट की होंगे. जो आप कंप्यूटर को कोई भी इंस्ट्रक्शन देने, सपोज कि आप कीबोर्ड तो ए प्रेस किया, कीबोर्ड थानू पता है कि वह एक इनपुट डिवाइस आ, तो उत्तों आप ए प्रेस किया और वह इंस्ट्रक्शन मतलब आप कंप्यूटर दिती इनपुट दिती आ. ठीक है, इसे तरह आप कह सकते हैं आप माउस तो कुछ भी प्रिंट करन दे रही हो सकता है, कोई डॉक्यूमेंट आप ओपन कर दे आ तो कंप्यूटर में इंस्ट्रक्शन देने कि कोई फाइल ओपन कर दी जाए, या फिर आप माउस तो जो बटन प्रेस करके आप प्रिंट कर दे आ, दैन वो आप की इंस्ट्रक्शन दे रहे हैं कंप्यूटर को इनपुट दे रहे हैं. सो मतलब कि इनपुट यूनिट के आ जाएगा जो आप कंप्यूटर में इंस्ट्रक्शन देने वो आ जाएगी. जिदा कि ये मैं फॉर एग्जाम्पल इतने कीबोर्ड लिख दिंदी हाँ कि आप कीबोर्ड के थ्रू दें और आप माउस के थ्रू दें इनपुट. ठीक है, सो हम आप जो ए प्रेस किया है और माउस तो सपोज आप कोई डॉक्यूमेंट को प्रिंट करने की इंस्ट्रक्शन दे दी है. हम जो ए आप टाइप कर दिता दैन वो आप दिखता कि मोनीटर के उत्ते दिसदा है, मतलब आपको आउटपुट मिलती है उसकी, वो आपको आउटपुट के उत्ते शो होंगी मोनीटर के उत्ते शो होंगी. सो अपने आउटपुट यूनिट के किड़े आ सकते हैं मोनीटर हो गया जिस तरह की, और आप होर की कह सकते हैं जिस तरह कि हम आप प्रिंटर की जी कमांड इंस्ट्रक्शन दिती सी वो आप माउस के नाल दिती सी, और आप प्रिंट होके वो कि थ्रू मिलता है जो उस डॉक्यूमेंट के थ्रू प्रिंट होके मिलता है प्रिंटर के थ्रू मिलता है. सो प्रिंटर भी की होगी एक आउटपुट डिवाइस होगी. सो इनपुट यूनिट का आउटपुट यूनिट का क्लीयर आ कि इनपुट यूनिट के अपने कीबोर्ड और माउस हो सकते जिस तो आप इंस्ट्रक्शन दें, और आउटपुट यूनिट के मोनीटर जिसके उत्ते आउटपुट डिस्प्ले होंगी, प्रिंटर जिसके आउटपुट आप मिल जाती है. सो ये हो गया अपने इनपुट और आउटपुट यूनिट. नैक्सट है हमारा स्टोरेज यूनिट. हम स्टोरेज यूनिट के बारे देखते हैं कि स्टोरेज यूनिट की होंगे. स्टोरेज यूनिट के दो टाइप्स होंगे, सेकेंडरी स्टोरेज एंड प्राइमरी स्टोरेज. हम देखो सेकेंडरी और प्राइमरी के स्टोरेज यूनिट की होंगे. फर्स्ट ऑफ ऑल की स्टोरेज यूनिट होंगे कि जो आप कोई भी इंस्ट्रक्शन दें कंप्यूटर को, सपोज इतो ए दिता तो वह कितने ना कि कंप्यूटर के स्टोर होना होंगे. अगर वह कितने ना कि स्टोर नहीं होगा तो आप आउटपुट भी नहीं मिलेगी तो वह आप शो ही नहीं होगा. सो इस करके कंप्यूटर के कितने ना कि कोई ना कोई मैमरी जी लेंदा आ, जिस तरह की अपनी को दी हुई है सेकेंडरी स्टोरेज एंड प्राइमरी स्टोरेज, दो इहदियां टाइप्स दित्तियां होईयां आ. हुण इन्हां विचों जदों तो आप ए प्रेस किया उस ए नूं आप हजे तक आप खुद जिहड़ा उहनूं सेव नहीं किया, दैन वह ये कित्थे रहेगा, प्राइमरी स्टोरेज मैमरी दे कोल रहेगा. ये अपनी जिहड़ी मैमरी हुंदी आ ये शॉर्ट टर्म मैमरी हुंदी आ, मतलब इहनूं आप टैंपरेरी मैमरी भी कह सकते हैं, वॉलाटाइल मैमरी भी कह सकते हैं, जिहड़ी बहुत ही शॉर्ट टर्म के लिए हुंदी आ, मतलब कि ये अपना बहुत शॉर्ट टर्म के लिए इत्थे रहेगा, मतलब इस तो ज़्यादा वह अगे नहीं बढ़ पाएगा, मतलब कि उन्होंने आप सेव जिन्हें तक नहीं करते उन्ने तक वो अपना ये प्राइमरी स्टोरेज के रहेगा. हुण इहदियां एग्जाम्पल की हो सकती हैं, जिस तरह की थानू पता कि मोबाइल दे विच एक कैश मैमरी हुंदी आ, बार बार तुसी ओ जदों फिल हो जाती है पूरी फुल हो जाती है तो थानू मोबाइल दे विच जिहड़ी आ कोई ना कोई मैसेज आता है कि थोड़ी कैश मैमरी फुल हो चुकी है तुसी उसनू डिलीट कर दो. कैश मैमरी डिलीट करन दे नाल थोड़े कंप्यूटर दे विच जां थोड़े मोबाइल दे विच कोई भी फर्क नहीं पैंदा क्योंकि वह सिर्फ टैंपरेरी फाइल्स हुंदियां आ, सो उन्हां नू तुसी डिलीट कर दिंदे आ. उस तो बाद इस दे विच हुंदी आ मेन मैमरी प्राइमरी स्टोरेज दे विच, इहदे विच इक हुंदी आ कैश मैमरी और दूसरी हुंदी आ मेन मैमरी. ठीक है, हुण मेन मैमरी दे अंडर दो टाइप्स आउंदियां आ रैम और रोम. रैम मीन्स हुंदा रैंडम एक्सेस मैमरी, रोम हुंदा रीड ओनली मैमरी.
ਇਹਦੇ ਵਿੱਚ ਦੋ ਟਾਈਪਸ ਆਉਂਦੀਆਂ। ਇਹ ਸਾਰੀ ਮੈਮਰੀ ਕਿਹਦੇ ਵਿੱਚ ਹੁੰਦੀ ਆ? ਪ੍ਰਾਇਮਰੀ ਸਟੋਰੇਜ, ਜੋ ਕਿ ਸ਼ਾਰਟ ਟਰਮ ਮੈਮਰੀ ਹੁੰਦੀ ਆ। ਅਗਰ ਆਪਾਂ ਇਹਦੇ ਉੱਤੇ ਕੋਈ ਕੰਮ ਕਰ ਰਹੇ ਔਰ ਆਪਣੇ ਉਹਨੂੰ ਆਪਾਂ ਅਜੇ ਤੱਕ ਸੇਵ ਨਹੀਂ ਕੀਤਾ ਹੋਇਆ, ਸਪੋਜ਼ ਆਪਾਂ ਕੋਈ ਵੀ ਪੇਂਟ ਵਿੱਚ ਕੰਮ ਕਰ ਰਹੇ ਹਾਂ, ਉਹਨੂੰ ਆਪਾਂ ਸੇਵ ਨਹੀਂ ਕੀਤਾ ਡਾਕੂਮੈਂਟ ਨੂੰ, ਤਾਂ ਉਹ ਆਪਣਾ ਡਾਕੂਮੈਂਟ ਕਿੱਥੇ ਕੰਮ ਕਰ ਰਿਹਾ ਹੋਵੇਗਾ? ਪ੍ਰਾਇਮਰੀ ਸਟੋਰੇਜ ਮੈਮਰੀ ਦੇ ਉੱਤੇ ਕੰਮ ਕਰ ਰਿਹਾ ਹੋਵੇਗਾ, ਮਤਲਬ ਕਿ ਉਹ ਆਟੋਮੈਟਿਕਲੀ ਜੋ ਹਜੇ ਪ੍ਰਾਇਮਰੀ ਸਟੋਰੇਜ ਦੇ ਉੱਤੇ ਸੇਵ ਹੋਇਆ ਆ। ਅਗਰ ਮੰਨ ਲਓ ਕਿ ਕੋਈ ਲਾਈਟ ਚਲੇ ਜਾਂਦੀ ਆ, ਸਵਿਚ ਆਫ ਹੋ ਗਿਆ ਕਿਸੇ ਵੀ ਕਾਰਨ ਕਰਕੇ, ਤੁਹਾਡਾ ਕੰਪਿਊਟਰ ਸਵਿਚ ਆਫ ਹੋ ਜਾਂਦਾ ਇੱਕ ਇਮੀਡੀਏਟਲੀ, ਠੀਕ ਹੈ? ਉਸ ਤੋਂ ਬਾਅਦ ਜਦੋਂ ਤੁਸੀਂ ਦੁਬਾਰਾ ਓਪਨ ਕਰੋਗੇ, ਦੈਨ ਤੁਹਾਨੂੰ ਉਹ ਪੇਂਟ ਦੀ ਫਾਈਲ ਵਾਪਸ ਨਹੀਂ ਮਿਲੂਗੀ, ਕਿਉਂਕਿ ਇਹ ਇੱਕ ਟੈਂਪਰੇਰੀ ਮੈਮਰੀ ਆ। ਇਹਦੇ ਉੱਤੇ ਅਗਰ ਤੁਸੀਂ ਕੰਪਿਊਟਰ ਦੇ ਵਿੱਚ ਤੁਸੀਂ ਖੁਦ ਤੋਂ ਫਾਈਲ ਨਹੀਂ ਸੇਵ ਕਰਦੇ, ਤਾਂ ਉਹ ਪ੍ਰਾਇਮਰੀ ਸਟੋਰੇਜ ਦੇ ਉੱਤੇ ਹੀ ਹੁੰਦੀ ਆ। ਸੋ ਇਹ ਇਹਦੀਆਂ ਕੁਛ ਟਾਈਪਸ ਹੋ ਗਈਆਂ ਕਿ ਇਹਦੇ ਵਿੱਚ ਇੱਕ ਕੈਸ਼ ਮੈਮਰੀ ਹੁੰਦੀ ਆ, ਮੇਨ ਮੈਮਰੀ ਹੁੰਦੀ ਆ, ਮੇਨ ਮੈਮਰੀ ਦੀਆਂ ਦੋ ਟਾਈਪਸ ਹੁੰਦੀਆਂ, ਰੈਮ ਔਰ ਰੋਮ, ਔਰ ਰੈਮ ਅਤੇ ਰੋਮ ਦੀਆਂ ਅੱਗੇ ਦੋ ਟਾਈਪਸ ਹੁੰਦੀਆਂ ਆ। ਮੈਂ ਇਸ ਮੈਮਰੀ ਦੇ ਉੱਤੇ ਇੱਕ ਅਲੱਗ ਤੋਂ ਵੀਡੀਓ ਬਣਾ ਚੁੱਕੀ ਹਾਂ, ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ ਉਹ ਜ਼ਰੂਰ ਵੀਡੀਓ ਦੇਖ ਲੈਣਾ, ਮੈਂ ਡਿਸਕ੍ਰਿਪਸ਼ਨ ਬਾਕਸ 'ਤੇ ਆਈ ਬਟਨ ਦੇ ਵਿੱਚ ਲਿੰਕ ਦੇ ਦਾਂਗੀ। ਸੋ ਮੈਮਰੀ ਸਟੋਰੇਜ ਬਾਰੇ ਤੁਸੀਂ ਉਹ ਫੁੱਲ ਵੀਡੀਓ ਦੇਖ ਲੈਣਾ, ਇਸ ਨੂੰ ਮੈਂ ਪ੍ਰੋਪਰ ਐਕਸਪਲੇਨ ਕੀਤਾ ਹੋਇਆ ਆ। ਸੋ ਨੈਕਸਟ ਆਪਣੀ ਕੋਲ ਹੈਗੀ ਸੈਕੰਡਰੀ ਸਟੋਰੇਜ। ਹੁਣ ਸੈਕੰਡਰੀ ਸਟੋਰੇਜ ਮੈਮਰੀ ਕਿਹੜੀ ਹੁੰਦੀ ਆ? ਜਦੋਂ ਤੁਸੀਂ ਇਹ ਵਾਲੀ ਫਾਈਲ ਨੂੰ, ਜਿਹੜੀ ਆਪਣੀ ਟੈਂਪਰੇਰੀ ਫਾਈਲ ਸੀ, ਉਸਨੂੰ ਜਦੋਂ ਤੁਸੀਂ ਸੇਵ ਕੀਤਾ, ਤਾਂ ਉਹ ਕਿੱਥੇ ਸੇਵ ਹੋਈ? ਸੈਕੰਡਰੀ ਸਟੋਰੇਜ ਦੇ ਵਿੱਚ ਸੇਵ ਹੋਈ। ਜਦੋਂ ਇੱਥੇ ਜਾ ਕੇ ਉਹ ਫਾਈਲ ਤੁਹਾਡੀ ਸੇਵ ਹੋ ਜਾਂਦੀ ਆ, ਫਿਰ ਉਸ ਤੋਂ ਬਾਅਦ ਉਹ ਮੈਮਰੀ ਕਿਹੜੀ ਮੈਮਰੀ ਬਣ ਜਾਂਦੀ, ਮਤਲਬ ਕਿ ਉਹਦੀਆਂ ਟਾਈਪਸ ਕਿਹੜੀਆਂ ਹੋ ਸਕਦੀਆਂ? ਉਹਦੀਆਂ ਟਾਈਪਸ ਹੁੰਦੀਆਂ ਹਾਰਡ ਡਿਸਕ, ਮੈਂ ਸ਼ਾਰਟ ਦੇ ਵਿੱਚ ਲਿਖ ਦਿੰਦੀ ਹਾਂ, ਹਾਰਡ ਡਿਸਕ ਹੋ ਸਕਦੀ ਆ, ਫਲੋਪੀ ਡਿਸਕ ਹੋ ਸਕਦੀ ਆ, ਕੰਪੈਕਟ ਡਿਸਕ ਮਤਲਬ ਕਿ ਸੀਡੀ ਤੁਹਾਡੀ ਹੋ ਸਕਦੀ, ਡੀਵੀਡੀ ਹੋ ਸਕਦੀ ਆ, ਇਸੇ ਤਰ੍ਹਾਂ ਤੁਹਾਡੀ ਪੈਨ ਡਰਾਈਵ ਹੋ ਸਕਦੀ ਆ। ਸੋ ਇਹ ਹੋ ਗਈਆਂ ਸੈਕੰਡਰੀ ਸਟੋਰੇਜ ਦੀਆਂ ਟਾਈਪਸ। ਇਹ ਕਿਹੜੀ ਹੁੰਦੀ ਆ ਮੈਮਰੀ? ਲੌਂਗ ਟਰਮ ਮੈਮਰੀ ਹੁੰਦੀ ਆ, ਇਹਨੂੰ ਨੋਨ ਵੋਲਾਟਾਈਲ ਵੀ ਕਹਿੰਦੇ ਆ ਆਪਾਂ, ਲੌਂਗ ਟਰਮ ਮੈਮਰੀ ਵੀ ਕਹਿੰਦੇ ਆ, ਕਿਉਂਕਿ ਇਹਦੇ ਵਿੱਚ ਆਪਾਂ ਇਹਦੀ ਕਪੈਸਿਟੀ ਵੀ ਜ਼ਿਆਦਾ ਹੁੰਦੀ। ਪ੍ਰਾਇਮਰੀ ਸਟੋਰੇਜ ਦੀ ਜਿਹੜੀ ਕਪੈਸਿਟੀ ਹੁੰਦੀ ਉਹ ਬਹੁਤ ਥੋੜ੍ਹੀ ਹੁੰਦੀ, ਲਿਮਿਟਡ ਹੁੰਦੀ ਆ, ਅਤੇ ਸੈਕੰਡਰੀ ਸਟੋਰੇਜ ਦੀ ਜਿਹੜੀ ਮੈਮਰੀ ਆ ਉਹ ਬਹੁਤ ਜ਼ਿਆਦਾ ਹੁੰਦੀ, ਵਾਸਟ ਹੁੰਦੀ, ਇਹਦੇ ਵਿੱਚ ਆਪਾਂ ਜ਼ਿਆਦਾ ਡੇਟਾ ਜਿਹੜਾ ਆ ਸਟੋਰ ਕਰਕੇ ਰੱਖ ਸਕਦੇ। ਤੁਹਾਨੂੰ ਪਤਾ ਹੀ ਹੈ ਕਿ ਪੈਨ ਡਰਾਈਵ ਵਿੱਚ ਅਗਰ ਤੁਸੀਂ ਖੁਦ ਤੋਂ ਡੇਟਾ ਸੇਵ ਕੀਤਾ ਆ, ਜਿੰਨੇ ਤੱਕ ਤੁਸੀਂ ਡਿਲੀਟ ਨਹੀਂ ਕਰਦੇ ਉਨੇ ਤੱਕ ਉਹ ਪੈਨ ਡਰਾਈਵ ਦੇ ਵਿੱਚ ਰਹਿੰਦਾ ਆ। ਅਗਰ ਹਾਰਡ ਡਿਸਕ, ਫਲੋਪੀ ਡਿਸਕ ਅਤੇ ਸੀਡੀ ਦੇ ਵਿੱਚ ਸੇਵ ਕਰਦੇ ਹੋ, ਤਾਂ ਜਿੰਨੇ ਤੱਕ ਤੁਸੀਂ ਨਹੀਂ ਡਿਲੀਟ ਕਰਦੇ ਉਨੇ ਤੱਕ ਉਹਦੇ ਵਿੱਚ ਸੇਵ ਰਹਿੰਦਾ, ਬਟ ਪ੍ਰਾਇਮਰੀ ਸਟੋਰੇਜ 'ਚ ਇਸ ਤਰ੍ਹਾਂ ਨਹੀਂ ਹੁੰਦੀ ਹੈਗੀ। ਸੋ ਇਹ ਤੁਹਾਨੂੰ ਪਤਾ ਲੱਗ ਗਿਆ ਕਿ ਸੈਕੰਡਰੀ ਸਟੋਰੇਜ ਕੀ ਹੁੰਦੀ ਆ, ਪ੍ਰਾਇਮਰੀ ਸਟੋਰੇਜ ਕੀ ਹੁੰਦੀ ਆ, ਔਰ ਸਟੋਰੇਜ ਯੂਨਿਟ, ਇਹਦੇ ਵਿੱਚ ਆਪਾਂ ਜੋ ਵੀ ਕੰਪਿਊਟਰ ਨੂੰ ਇੰਸਟਰਕਸ਼ਨ ਦਿੰਦੇ ਹਾਂ ਉਹਦੇ ਅਕੋਰਡਿੰਗ ਜਿਹੜਾ ਡੇਟਾ ਇਹਦੇ ਵਿੱਚ ਸੇਵ ਹੁੰਦਾ ਆ। ਸੋ ਇਹ ਹੋ ਗਿਆ ਆਪਣਾ ਸਟੋਰੇਜ ਯੂਨਿਟ। ਹੁਣ ਇਨਪੁੱਟ ਯੂਨਿਟ ਬਾਰੇ ਪਤਾ ਲੱਗ ਚੁੱਕਾ ਕਿ ਕੀਬੋਰਡ ਔਰ ਮਾਊਸ ਤੋਂ ਇੰਸਟਰਕਸ਼ਨ ਦਿੰਦੇ ਹਾਂ, ਔਰ ਆਊਟਪੁੱਟ ਯੂਨਿਟ ਜਿਹਦੇ ਵਿੱਚ ਮੋਨੀਟਰ ਦੇ ਉੱਤੇ ਸਕਰੀਨ ਦੇ ਉੱਤੇ ਆਪਾਂ ਨੂੰ ਆਊਟਪੁੱਟ ਸ਼ੋਅ ਹੁੰਦੀ ਆ, ਪ੍ਰਿੰਟਰ ਜਿਹਦੇ ਥਰੂ ਆਪਾਂ ਨੂੰ ਆਊਟਪੁੱਟ ਮਿਲ ਜਾਂਦੀ ਆ। ਸੋ ਇਹ ਹੋ ਗਿਆ ਆਪਣੇ ਆਊਟਪੁੱਟ ਯੂਨਿਟ, ਸਟੋਰੇਜ ਯੂਨਿਟ ਹੋ ਗਈ। ਸੈਕੰਡਰੀ ਸਟੋਰੇਜ ਦੀਆਂ ਟਾਈਪਸ ਹੋ ਗਈਆਂ ਹਾਰਡ ਡਿਸਕ, ਫਲੋਪੀ ਡਿਸਕ, ਸੀਡੀ, ਪੈਨ ਡਰਾਈਵ ਵਗੈਰਾ ਹੋ ਗਈਆਂ, ਔਰ ਪ੍ਰਾਇਮਰੀ ਸਟੋਰੇਜ ਦੀਆਂ ਕੈਸ਼ ਮੈਮਰੀ, ਮੇਨ ਮੈਮਰੀ, ਜਿਹਦੀਆਂ ਦੋ ਟਾਈਪਸ ਆ, ਰੈਮ ਐਂਡ ਰੋਮ। ਸੋ ਨੈਕਸਟ ਆਪਾਂ ਦੇਖਦੇ ਹਾਂ ਸੀਪੀਯੂ। ਦੇਖੋ ਸੈਂਟਰਲ ਪ੍ਰੋਸੈਸਿੰਗ ਯੂਨਿਟ, ਇਹਦਾ ਕੀ ਕੰਮ ਆ? ਇਹਦੀਆਂ ਵੀ ਦੋ ਟਾਈਪਸ ਨੇ, ਕੰਟਰੋਲ ਯੂਨਿਟ ਐਂਡ ਅਰਥਮੈਟਿਕ ਲੌਜਿਕ ਯੂਨਿਟ। ਹੁਣ ਇਹਨਾਂ ਦਾ ਕੀ ਕੰਮ ਆ? ਦੇਖੋ ਜਿਹੜਾ ਕੰਟਰੋਲ ਯੂਨਿਟ ਆ, ਉਹਦੇ ਨਾਮ ਤੋਂ ਹੀ ਪਤਾ ਚੱਲ ਰਿਹਾ ਕਿ ਕੰਟਰੋਲ ਕਰਦਾ ਆ। ਇਹਦੇ ਵਿੱਚ ਜਿੰਨੀਆਂ ਵੀ ਕੋਈ ਆਪਾਂ ਇੰਸਟਰਕਸ਼ਨ ਦਿੰਦੇ ਹਾਂ ਕੰਪਿਊਟਰ ਨੂੰ, ਉਸ ਤੋਂ ਬਾਅਦ ਇਹ ਕੰਟਰੋਲ ਯੂਨਿਟ ਹੀ ਚੈੱਕ ਕਰਦਾ ਆ ਕਿ ਇਸ ਇੰਸਟਰਕਸ਼ਨ ਦੇ ਉੱਤੇ ਕਿਹੜਾ ਆਪਰੇਸ਼ਨ ਪਰਫੋਰਮ ਕਰਨਾ ਆ। ਸੋ ਅਕੋਰਡਿੰਗ ਟੂ ਕੰਟਰੋਲ ਯੂਨਿਟ, ਕੰਟਰੋਲ ਯੂਨਿਟ ਜਿਹੜਾ ਆ ਆਪਾਂ ਇੱਥੇ ਮੰਨ ਲਓ ਆਪਾਂ 2+2 ਜਿਹੜਾ ਆ ਐਂਟਰ ਕੀਤਾ, ਕੀਬੋਰਡ ਤੋਂ ਆਪਾਂ 2+2 ਐਂਟਰ ਕੀਤਾ, ਦੈਨ ਉਹਦੇ ਵਿੱਚ ਆਪਾਂ ਨੂੰ ਪਤਾ ਲੱਗ ਗਿਆ ਕੰਪਿਊਟਰ ਨੇ ਇੱਥੇ ਚੈੱਕ ਕਰਨਾ ਆ ਇਹ ਇਹਨਾਂ ਡੋਟ ਜਿਹੜੇ ਮੈਂ ਡੋਟਡ ਲਾਈਨਸ ਲਗਾਈਆਂ ਹੋਈਆਂ ਆ, ਇਹਨਾਂ ਦਾ ਮਤਲਬ ਹੈਗਾ ਆ ਕੰਟਰੋਲ ਫਲੋ, ਇਹਨਾਂ ਦਾ ਮਤਲਬ ਹੈਗਾ ਕੰਟਰੋਲ ਫਲੋ, ਔਰ ਇਹਨਾਂ ਦਾ ਮਤਲਬ ਹੈਗਾ ਆ ਡੇਟਾ ਫਲੋ, ਡੇਟਾ ਫਲੋਸ, ਠੀਕ ਹੈ। ਹੁਣ ਜਦੋਂ ਆਪਾਂ ਕੰਪਿਊਟਰ ਤੋਂ ਇੰਸਟਰਕਸ਼ਨ ਦਿੱਤੀ 2+2, ਦੈਨ ਉਹ ਕੰਪਿਊਟਰ ਦੇ ਵਿੱਚ ਕਿਹਦੇ ਕੋਲ ਜਾਵੇਗੀ? ਕੰਟਰੋਲ ਯੂਨਿਟ ਦੇ ਕੋਲ ਜਾਵੇਗੀ। ਕੰਟਰੋਲ ਯੂਨਿਟ ਉਹਨੂੰ ਚੈੱਕ ਕਰੇਗਾ ਕਿ ਇਹਦੇ ਉੱਤੇ ਕਿਹੜਾ ਆਪਰੇਸ਼ਨ ਪਰਫੋਰਮ ਕਰਨਾ, ਫਿਰ ਅਕੋਰਡਿੰਗ ਟੂ ਉਹ ਇੰਸਟਰਕਸ਼ਨ ਜਿਹੜੀ ਆ ਉਹ ਇਹਦੇ ਨਾਲ ਜਿਹੜਾ ਆ ਅਰਥਮੈਟਿਕ ਲੌਜਿਕ ਯੂਨਿਟ, ਇਹ ਦੋ ਯੂਨਿਟ ਇਹਨਾਂ ਨੂੰ ਅਲੱਗ ਅਲੱਗ ਵੀ ਕਹਿ ਦਿੰਦੇ ਹਾਂ ਆਪਾਂ, ਅਰਥਮੈਟਿਕ ਯੂਨਿਟ ਔਰ ਲੌਜੀਕਲ ਯੂਨਿਟ ਵੀ ਕਹਿ ਦਿੰਦੇ ਹਾਂ। ਸੋ ਅਰਥਮੈਟਿਕ ਯੂਨਿਟ ਦੇ ਵਿੱਚ ਕੀ ਹੁੰਦਾ? ਕੈਲਕੂਲੇਸ਼ਨਸ ਹੁੰਦੀਆਂ ਆ, ਮਤਲਬ ਕਿ ਜੋ ਆਪਾਂ ਪਲੱਸ, ਮਾਈਨਸ, ਮਲਟੀਪਲੀਕੇਸ਼ਨ, ਡਿਵੀਜ਼ਨ, ਜੋ ਵੀ ਆਪਾਂ ਆਪਰੇਸ਼ਨਸ ਪਰਫੋਰਮ ਕਰਦੇ ਹਾਂ ਉਹ ਸਾਰੇ ਅਰਥਮੈਟਿਕ ਯੂਨਿਟ ਦੇ ਵਿੱਚ ਹੁੰਦੇ ਆ, ਜੋ ਆਪਾਂ ਲੌਜੀਕਲ ਆਪਰੇਸ਼ਨਸ ਪਰਫੋਰਮ ਕਰਦੇ ਹਾਂ ਉਹ ਸਾਰੇ ਲੌਜੀਕਲ ਯੂਨਿਟ ਦੇ ਵਿੱਚ ਹੁੰਦੇ ਆ। ਸੋ ਅਕੋਰਡਿੰਗ ਟੂ ਇਹ ਇੰਸਟਰਕਸ਼ਨ ਦੇ ਵਿੱਚ ਪਲੱਸ ਆ, ਸੋ ਕੰਟਰੋਲ ਯੂਨਿਟ ਦੇ ਕੋਲ ਕੀ ਆ? ਮਤਲਬ ਕਿ ਉਹ ਅਰਥਮੈਟਿਕ ਲੌਜਿਕ ਯੂਨਿਟ ਅਰਥਮੈਟਿਕ ਕੋਲ ਭੇਜੇਗਾ ਔਰ ਉੱਥੇ ਜਿਹੜਾ ਉਹ ਪਲੱਸ ਕਰਕੇ ਵਾਪਸ ਜਿਹੜਾ ਆ ਆਪਣੇ ਪ੍ਰਾਇਮਰੀ ਸਟੋਰੇਜ ਜਿਹੜੀ ਮੈਮਰੀ ਆ ਉਹਦੇ ਕੋਲ ਭੇਜ ਦੇਵੇਗਾ।
देखो मतलब कि कंट्रोल यूनिट का काम हो गया कंट्रोल करना इंस्ट्रक्शंस नो, और अरिथमेटिक लॉजिक यूनिट इधर विच होंगे अपने प्लस माइनस वगैरह, और लॉजिकल दे विच अपन लॉजिकल जड़े ऑपरेशंस हम उन्हें परफॉर्म कर दिया। सो ए हो गया अपना सेंट्रल प्रोसेसिंग यूनिट। सो हुन अपना स्टोरेज यूनिट बारे भी जान लिया, सेंट्रल प्रोसेसिंग यूनिट बारे भी जान लिया, आउटपुट यूनिट और इनपुट यूनिट बारे भी जान लिया। हुन देखते हैं कि ये सारा वर्क किस तरह कर रहा। देखो कोई भी आप जी इनपुट इतों दिती ਇੱਥੋਂ ਇਨਪੁਟ ਦਿੱਤੀ ਤਾਂ ਉਹ ਉਸ ਟਾਈਮ ਦੇ ਉੱਤੇ ਜਿੰਨੇ ਤੱਕ ਆਪਾਂ ਉਸ ਇਨਪੁਟ ਨੂੰ ਸਟੋਰ ਨਹੀਂ ਕੀਤਾ ਹੋਇਆ ਤੈਨੂੰ ਉਹ ਇਨਪੁਟ ਕਿੱਥੇ ਜਾਵੇਗੀ ਪ੍ਰਾਇਮਰੀ ਸਟੋਰੇਜ ਦੇ ਉੱਤੇ ਰਹੇਗੀ ਕਿਉਂਕਿ ਇਹ ਆਪਣੀ ਟੈਂਪਰੇਰੀ ਮੈਮਰੀ ਆ। ਸੋ ਇਹਦੇ ਉੱਤੇ ਰਹੇਗੀ ਜਦੋਂ ਆਪਾਂ ਉਹਨੂੰ ਸੇਵ ਕਰ ਦਿੰਦੇ ਹਾਂ। ਅਗਰ ਆਪਾਂ ਉਹਨੂੰ ਸੇਵ ਕੀਤਾ ਦੈਨ ਉਹ ਸੈਕੰਡਰੀ ਸਟੋਰੇਜ ਦੇ ਕੋਲ ਜਾਵੇਗੀ, ਮਗਰ ਜਦੋਂ ਆਪਾਂ ਇਹਦੇ 'ਤੇ ਕੋਈ ਕੰਮ ਕਰ ਰਹੇ ਹਾਂ ਦੈਨ ਉਹ ਕਿਹਦੇ ਕੋਲ ਜਾਂਦਾ ਆ ਕੰਟਰੋਲ ਯੂਨਿਟ ਦੇ ਕੋਲ ਜਾਂਦਾ ਆ। ਠੀਕ ਹੈ, ਜਦੋਂ ਕੰਟਰੋਲ ਯੂਨਿਟ ਦੇ ਕੋਲ ਜਾਂਦਾ ਕੰਟਰੋਲ ਯੂਨਿਟ ਚੈੱਕ ਕਰਦਾ ਕਿ ਇਸ ਇੰਸਟਰਕਸ਼ਨ ਦਾ ਕੀ ਕਰਨਾ ਆ, ਕਿਹੜਾ ਆਪਰੇਸ਼ਨ, ਕਿਹੜਾ ਲੋਜੀਕਲ ਆਪਰੇਸ਼ਨ ਜਾਂ ਕੋਈ ਵੀ ਆਪਰੇਸ਼ਨ ਕੀ ਇਹਦੇ ਉੱਤੇ ਪਰਫਾਰਮ ਕਰਨਾ। ਸੋ ਅਕੋਰਡਿੰਗ ਟੂ ਕੰਟਰੋਲ ਯੂਨਿਟ ਜਿਹੜਾ ਉਹਦੇ ਉੱਤੇ ਪਰਫਾਰਮ ਕੀਤਾ ਜਾਂਦਾ ਅਤੇ ਉਹ ਵਾਪਸ ਫਿਰ ਪ੍ਰਾਇਮਰੀ ਸਟੋਰੇਜ ਯੂਨਿਟ ਕੋਲ ਜਾਂਦਾ ਆ। ਅਗਰ ਫਿਰ ਆਪਾਂ ਉਹ ਫਾਈਲ ਨੂੰ ਸੇਵ ਕਰਨਾ ਦੈਨ ਉਹ ਆਪਾਂ ਸੈਕੰਡਰੀ ਸਟੋਰੇਜ ਦੇ ਵਿੱਚ ਸੇਵ ਕਰ ਸਕਦੇ ਹਾਂ ਅਤੇ ਉਸ ਤੋਂ ਬਾਅਦ ਇਹ ਸਾਰਾ ਆਪਰੇਸ਼ਨ ਪਰਫਾਰਮ ਹੋਣ ਤੋਂ ਬਾਅਦ ਫਿਰ ਆਪਾਂ ਨੂੰ ਜਿਹੜੀ ਆ ਸਕਰੀਨ ਦੇ ਉੱਤੇ ਆਊਟਪੁੱਟ ਮਿਲਦੀ ਆ। ਸੋ ਇਸ ਤਰ੍ਹਾਂ ਜਿਹੜਾ ਆ ਕੰਪਿਊਟਰ ਦੀਆਂ ਜਿਹੜੀਆਂ ਇੰਸਟਰਕਸ਼ਨਸ ਆ ਉਹ ਵਰਕ ਕਰਦੀਆਂ ਆ। ਓਨਲੀ ਇਸ ਤਰ੍ਹਾਂ ਨਹੀਂ ਹੁੰਦਾ ਕਿ ਇਨਪੁੱਟ ਕੋਲ ਗਿਆ ਪ੍ਰੋਸੈਸਿੰਗ ਹੋਈ ਦੈਨ ਆਊਟਪੁੱਟ ਆ ਗਈ। ਪ੍ਰੋਸੈਸਿੰਗ ਦਾ ਜਿਹੜਾ ਪੂਰਾ ਯੂਨਿਟ ਆ ਉਹ ਇਹ ਹੁੰਦਾ ਆ ਕਿ ਇਹਦੇ ਅੰਡਰ ਜਿਹੜਾ ਆ ਸਾਰਾ ਕੰਮ ਕੀਤਾ ਜਾਂਦਾ ਆ। ਇਹਦੇ ਵਿੱਚ ਜਿਹੜਾ ਆ ਇਨਪੁੱਟ ਯੂਨਿਟ ਆ ਉਹ ਪਹਿਲਾਂ ਤਾਂ ਪ੍ਰਾਇਮਰੀ ਸਟੋਰੇਜ ਯੂਨਿਟ ਦੇ ਕੋਲ ਚੱਲੇ ਜਾਂਦਾ ਆ। ਇੱਥੇ ਜਿਹੜਾ ਹੈ ਉਹ ਚੈੱਕ ਕਰਦਾ ਕੰਟਰੋਲ ਯੂਨਿਟ ਕਿ ਕਿਹੜਾ ਆਪਰੇਸ਼ਨ ਪਰਫਾਰਮ ਕਰਨਾ ਹੈ, ਉਸ ਤੋਂ ਬਾਅਦ ਵਾਪਸ ਜਿਹੜਾ ਆ ਪ੍ਰਾਇਮਰੀ ਸਟੋਰੇਜ ਕੋਲ ਜਾਂਦਾ। ਪ੍ਰਾਇਮਰੀ ਸਟੋਰੇਜ ਦੇ ਵਿੱਚ ਅਗਰ ਆਪਾਂ ਕੋਈ ਉਸ ਫਾਈਲ ਨੂੰ ਸੇਵ ਕਰਨਾ ਦੈਨ ਉਹ ਸੈਕੰਡਰੀ ਸਟੋਰੇਜ ਦੇ ਵਿੱਚ ਸੇਵ ਕੀਤੀ ਜਾਂਦੀ ਆ, ਔਰ ਉਸ ਤੋਂ ਬਾਅਦ ਆਪਾਂ ਨੂੰ ਜਿਹੜੀ ਆਪਾਂ ਫਿਰ ਉਸ ਤੋਂ ਬਾਅਦ ਆਊਟਪੁੱਟ ਨਿਕਾਲ ਸਕਦੇ। ਹੁਣ ਇੱਦਾਂ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਹਰ ਫਾਈਲ ਨੂੰ ਸੈਕੰਡਰੀ ਸਟੋਰੇਜ ਦੇ ਵਿੱਚ ਸੇਵ ਕਰਨਾ ਹੀ ਹੁੰਦਾ ਆ। ਕਈ ਫਾਈਲ ਇੱਦਾਂ ਦੀਆਂ ਆ ਜਿਹਨਾਂ ਨੂੰ ਆਪਾਂ ਟੈਂਪਰੇਰੀ ਰੱਖਦੇ ਹਾਂ। ਸੋ ਟੈਂਪਰੇਰੀ ਮਤਲਬ ਕਿ ਉਹ ਪ੍ਰਾਇਮਰੀ ਸਟੋਰੇਜ ਦੇ ਵਿੱਚੋਂ ਸਿੱਧੀ ਆਪਾਂ ਨੂੰ ਆਊਟਪੁੱਟ ਮਿਲ ਜਾਵੇਗੀ। ਜਿੱਦਾਂ ਕਿ ਤੁਸੀਂ ਕੈਲਕੂਲੇਟਰ ਦੇ ਉੱਤੇ ਕੋਈ ਵੀ ਕੰਮ ਕਰਦੇ ਆ, ਕੈਲਕੂਲੇਟਰ ਦੇ ਉੱਤੇ ਕੁਝ ਸੋਲਵ ਕਰਦੇ, ਕੰਪਿਊਟਰ ਦੇ ਕੈਲਕੂਲੇਟਰ ਦੇ ਉੱਤੇ, ਦੈਨ ਉਹ ਟੈਂਪਰੇਰੀ ਹੁੰਦਾ ਆ। ਉਹਨੂੰ ਜਦੋਂ ਤੁਸੀਂ ਡਿਲੀਟ ਕਰਦੇ ਹੋ ਤਾਂ ਡਿਲੀਟ ਹੋ ਜਾਂਦਾ ਉਸ ਟਾਈਮ, ਕਿਉਂਕਿ ਉਹਦੇ ਤੋਂ ਕੱਟ ਹੋ ਜਾਂਦਾ ਆ। ਸੋ ਟੈਂਪਰੇਰੀ ਹੁੰਦੀ ਆ ਅਤੇ ਉਹਦੀ ਆਊਟਪੁੱਟ ਆਪਾਂ ਨੂੰ ਮਿਲ ਜਾਂਦੀ, ਉਸ ਤੋਂ ਬਾਅਦ ਆਪਾਂ ਨੂੰ ਉਸਦੀ ਨੀਡ ਨਹੀਂ ਹੁੰਦੀ, ਉਹਨੂੰ ਆਪਾਂ ਕੰਪਿਊਟਰ ਵਿੱਚ ਸੇਵ ਕਰਕੇ ਨਹੀਂ ਰੱਖਦੇ। ਸੋ ਰੱਖ ਵੀ ਸਕਦੇ ਆ ਅਗਰ ਆਪਾਂ ਨੂੰ ਉਹਦੀ ਕੈਲਕੂਲੇਸ਼ਨ ਦੀ ਨੀਡ ਹੈ, ਤਾਂ ਉਹ ਆਪਾਂ ਕਿੱਥੇ ਸਟੋਰ ਕਰਾਂਗੇ, ਸੈਕੰਡਰੀ ਸਟੋਰੇਜ ਦੇ ਵਿੱਚ ਸੇਵ ਕਰਾਂਗੇ। ਸੋ ਇਹ ਸੀਗਾ ਆਪਣਾ ਕੰਪਿਊਟਰ ਦਾ ਬਲੌਕ ਡਾਇਗ੍ਰਾਮ। ਸੋ ਆਈ ਹੋਪ ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ। ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ। ਥੈਂਕ ਯੂ ਸੋ ਮੱਚ।